गुड मॉर्निंग क्लास 8 स्टूडेंट्स। बेटा तुहानू पता है कि तुहाडे बाय मंथली पेपर शुरू होण जा रहे है और बहुत सारी जिहड़ी तैयारी है वह चल रही है तुहाडे बाय मंथली पेपरस की। बेटा अज मैं क्लास 8 का एक सैंपल पेपर लिया है तुहाडे नाल डिस्कस करन लई। बेटा ये सैंपल पेपर मैं इसलिए लिया है क्योंकि जिहड़ा आपां मैं पेपर पैटर्न तो तुहाडे नाल डिस्कस कर चुकी हाँ, पर बच्चों नूं फिर भी एक रिव्यू चाहिए कि किदां दे क्वेश्चन्स मैम सारे लैसनस चो आ सकते हैं। तो ये एक सैंपल पेपर आया है, बहुत जरूरी है, बहुत इंपॉर्टेंट प्रश्न लए गए हैं इस सैंपल पेपर दे विच और मेरी कोशिश होएगी कि ये सारे प्रश्न तुहाडे नाल मैं डिस्कस करा। तो बेटा जिहड़ा पहला प्रश्न आपां करन जावांगे, बेटा कुछ प्रैक्टिस पेपर क्लास 8 दा सैंपल पेपर मैं रिवीजन ऑफ अप्रैल दे मेन सिलेबस तुहाडे नाल डिस्कस करन जा रही हाँ। तो कुछ इदां दा तुहाडा जिहड़ा पेपर है वह तुहानूं डिस्प्ले होएगा। बेटा इदां तुहाडे को पेपर आएगा, पेपर दे उत्ते लिखिया होएगा विशा विज्ञान जमात 8वीं, कुल अंक तुहाडे 20 नंबर का बेटा पेपर होएगा, 20 नंबर का तुहाडा पेपर होएगा और ये प्रैक्टिस टैसट पेपर है, इसलिए इतने प्रैक्टिस लिखा हुआ है, उत्थे कल्ला टैसट पेपर जा पेपर लिखा होएगा, समा 1.5 घंटा होएगा। और जिदा कि तुहानू पता है कि तुहाडा पहला भाग उड़ा बहु विकल्पी प्रश्नों का है और वो तुहाडे की 8 नंबर दे है, बिकॉज तुहाडे जिहड़े प्रश्न बहु विकल्पी आएंगे वो 8 आएंगे। तो आओ प्यारे विद्यार्थियों असी डिस्कस करते हैं 8 प्रश्न वक्रे वक्रे लैसनस चो। तो जिहड़ा पहला प्रश्न इत्थे मैं लिखा है, हेठ लिखिया विचों केड़ी फसल रब्बी दी है। बेटा इनू तुसी बहुत ध्यान ना पढ़ना है क्योंकि ये तुसी देखना है कि जिहड़ा फसल है वह रब्बी दी पुछी है कि तुहानू खरीफ दी पुछी है। बेटा जिदा कि तुहानू पता है जिहड़ी रब्बी दी फसल है उन्हूं हाड़ी दी फसल भी कहा जाता है और उहदे विच जिहड़ियां मेन साडियां हैगियां है वो आते हैं कनक छोले ते मटर। ठीक है बेटा, वो की आते कनक छोले ते मटर। ठीक है, और देखो इतने ऑप्शन हैगी है कनक, तो हाँ प्यारे विद्यार्थियों इतने ऑप्शन हैगी है कनक, सो साडा सस्सा उत्तर सही है जिसका की है उत्तर कनक। ठीक है बेटा, बेटा जे इतने क्वेश्चन आ जाता कि खरीफ की फसल या सौनी की फसल है तो फिर चावल भी सही सी, मक्की भी सही सी, फिर इन्हां दोनों चो एक ऑप्शन जिहड़ी है वह उत्तर विच होनी सी। ठीक है प्यारे विद्यार्थियों, अगला क्वेश्चन की है कि छूत दे रोगां दा आम वाहक है, तो 4 ऑप्शनस तुहानूं दित्तियां गईआं है, कीड़ी, घरेलू मक्खी, पतंगा के मकड़ी। बेटा ये तुहाडे सैकेंड जिहड़ा चैप्टर है सूखम जीव मित्र अते दुश्मन उसका क्वेश्चन है। तो तुहानूं पता है कि जिहड़ा छूत दे रोगां दा जिहड़ा आम वाहक है ना तो वह कीड़ी है, ना तो वह पतंगा है, ना तो वह मकड़ी है। बेटा वह की है? घरेलू मक्खी। वह की है? घरेलू मक्खी। ठीक है प्यारे विद्यार्थियों, चलो अगे प्रश्न 3 की गल करते हैं। ये भी तुहाडे दूजे पार्ट के प्रश्न चो ही है। बेटा दूजा पार्ट बहुत इंपॉर्टेंट है क्योंकि अजकल जिहड़ा है ट्रेंड भी सूखम जीव वाला चल रहा है क्योंकि वायरस एक ने सानू बहुत परेशान किया हो और उस वायरस का की नाम है? करोना वायरस। प्यारे विद्यार्थियों हेठ लिखिया विचों केड़ी प्रतिजैविक दवाई है, तो सोडियम बायकार्बोनेट, स्ट्रैप्टोमाइसिन। एक मिनट मैं तुहानू प्रश्न च ये दसना चाहनी हाँ कि प्रतिजैविक दवाई दवाई पूछी है तुहानू, प्रतिजैविक एंटीबायोटिक। ठीक है बेटा, तो ना तो सोडियम बायकार्बोनेट है, ठीक है प्यारे विद्यार्थियों, ना अल्कोहल है, ना खमीर है, तो तुहाडा सही उत्तर की है? स्ट्रैप्टोमाइसिन। स्ट्रैप्टोमाइसिन एक बहुत ही वधिया एंटीबायोटिक है, बहुत ही जिहड़ी जरूरी एंटीबायोटिक है। तो जिहड़ा चौथा प्रश्न है वह है प्यारे विद्यार्थियों, खमीर की वरतों हेठ लिखिया विचों किस की तैयारी लई कीती जांदी है। ऑप्शनस तुहानू दित्तियां होईयां हैं, चीनी, शराब, हाइड्रोक्लोरिक एसिड के ऑक्सीजन। तो बेटा इसका सही उत्तर है शराब। इसका सही उत्तर ना तो चीनी है, ना हाइड्रोक्लोरिक एसिड है और ना ही ऑक्सीजन है। इसका सही उत्तर है शराब। ठीक है बेटा, खमीर की वरतों। अगला क्वेश्चन है
ਖਤਰੇ ਦੀ ਕਗਾਰ ਤੇ ਪਹੁੰਚ ਚੁੱਕੀਆਂ ਪ੍ਰਜਾਤੀਆਂ ਦਾ ਰਿਕਾਰਡ ਕਿਸ ਵਿੱਚ ਰੱਖਿਆ ਜਾਂਦਾ ਹੈ? ਬੇਟਾ ਇਹ ਕੁਐਸਚਨ ਤੁਹਾਡੇ 7ਵੇਂ ਪਾਠ 'ਚੋਂ ਹੈ। 7ਵਾਂ ਪਾਠ ਤੁਹਾਡਾ ਹੈਗਾ ਜੀਵ ਜਿਹੜਾ ਜੀਵ ਜੰਤੂਆਂ ਦਾ ਸੁਰੱਖਿਅਨ, ਹੈ ਨਾ, ਅਤੇ ਉਹਦੀਆਂ ਵੀ ਕਾਫੀ ਵੀਡੀਓਜ਼ ਮੈਂ ਪਾਈਆਂ ਹੋਈਆਂ, 3-4, ਤਾਂ ਤੁਸੀਂ ਉਹ ਦੇਖ ਸਕਦੇ ਹੋ ਅਗਰ ਤੁਸੀਂ ਉਸ ਚੈਪਟਰ ਦੇ ਡਾਊਟਸ ਕਲੀਅਰ ਕਰਨੇ ਹੈ ਪੌਦਿਆਂ ਅਤੇ ਜੰਤੂਆਂ ਦਾ ਸੁਰੱਖਣ। ਬੇਟਾ ਮੈਂ ਤੁਹਾਨੂੰ ਇੱਕ ਗੱਲ ਯਾਦ ਕਰਾਉਂਦੀ ਹੁੰਦੀ ਹਾਂ ਕਿ ਖਤਰੇ ਦਾ ਮਤਲਬ ਕੀ ਹੁੰਦਾ ਹੈ। ਜਦੋਂ ਕਿਤੇ ਖਤਰਾ ਹੋਵੇ ਤਾਂ ਆਪਾਂ ਕਿਹੜਾ ਨਿਸ਼ਾਨ ਉੱਥੇ ਲੱਗਾ ਹੁੰਦਾ, ਕਿਹੜੇ ਕਲਰ ਦਾ ਨਿਸ਼ਾਨ ਉੱਥੇ ਬਣਿਆ ਹੁੰਦਾ? ਅਤੇ ਉੱਥੇ ਰੈੱਡ ਕਲਰ ਦਾ ਨਿਸ਼ਾਨ ਬਣਿਆ ਹੁੰਦਾ, ਰੈੱਡ ਜਿਹਨੂੰ ਤੁਸੀਂ ਲਾਲ ਵੀ ਕਹਿੰਦੇ ਹੋ, ਹੈ ਨਾ। ਬੇਟਾ ਇੱਥੇ ਦੇਖੋ 4 ਆਪਸ਼ਨਸ ਤੁਹਾਨੂੰ ਦਿੱਤੀਆਂ, ਰੈੱਡ ਡਾਟਾ ਬੁੱਕ, ਬਲੂ ਡਾਟਾ ਬੁੱਕ, ਗ੍ਰੀਨ ਡਾਟਾ ਬੁੱਕ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਬੇਟਾ ਨਾ ਬਲੂ ਡਾਟਾ ਬੁੱਕ ਹੈ, ਨਾ ਗ੍ਰੀਨ ਡਾਟਾ ਬੁੱਕ ਹੈ, ਨਾ ਇਹਨਾਂ ਵਿੱਚੋਂ ਕੋਈ, ਅਤੇ ਕੀ ਆਂਸਰ ਹੈ? ਰੈੱਡ ਡਾਟਾ ਬੁੱਕ। ਬੇਟਾ ਜਦੋਂ ਤੁਸੀਂ ਪ੍ਰਸ਼ਨ ਕਰਨੇ ਹੈ ਪੇਪਰਾਂ 'ਚ, ਜਦੋਂ ਤੁਸੀਂ ਆਪਣਾ ਪੇਪਰ ਸੋਲਵ ਕਰਨਾ, ਤਾਂ ਤੁਸੀਂ ਪੂਰਾ ਪ੍ਰਸ਼ਨ ਕਰਕੇ ਟਿੱਕ ਵੀ ਲਾ ਸਕਦੇ ਹੋ, ਜਾਂ ਤੁਸੀਂ ਆਪਣੇ ਅਧਿਆਪਕ ਨੂੰ ਇਕੱਲਾ ਪ੍ਰਸ਼ਨ ਦਾ ਨੰਬਰ ਲਿਖ ਕੇ ਉਹਦੀ ਆਪਸ਼ਨ ED ਸਹੀ ਹੈ, ਐੜਾ ਸਹੀ, ਉਹ ਲਿਖ ਕੇ ਪਲੱਸ ਜੋ ਆਪਸ਼ਨ ਹੈ ਜੇ ਤੁਸੀਂ ਉਹ ਵੀ ਲਿਖ ਕੇ ਭੇਜੋਗੇ ਤਾਂ ਉਹ ਵੀ ਤੁਹਾਡੇ ਅਧਿਆਪਕ ਲਈ ਬਿਲਕੁਲ ਸਹੀ ਹੋਏਗਾ। ਅਗਲਾ ਪ੍ਰਸ਼ਨ ਜਿਹੜਾ ਅਸੀਂ ਭੇਜਾਂ ਤੁਹਾਡੇ ਨਾਲ ਡਿਸਕਸ ਕਰਨ ਜਾ ਰਹੀ ਹਾਂ, ਸੈੱਲ ਬਣਤਰ ਅਤੇ ਕਾਰਜ ਦੇ ਵਿੱਚ। ਬੇਟਾ ਇਸ ਵਿੱਚ ਉਹਨਾਂ ਨੇ ਤੁਹਾਨੂੰ ਪੁੱਛਿਆ ਹੈ ਕਿ ਜਿਹੜਾ ਸੈੱਲ ਦੇ ਕਿਹੜੇ ਭਾਗ ਵਿੱਚ ਨਿਕੜੇ ਅੰਗ ਪਾਏ ਜਾਂਦੇ ਹਨ, ਕਿ ਨਿਕੜੇ ਅੰਗ ਜਿਹੜਾ ਹੈ ਉਹ ਸੈੱਲ ਦੇ ਕਿਹੜੇ ਭਾਗ ਵਿੱਚ ਪਾਏ ਜਾਂਦੇ ਹਨ। ਬੇਟਾ ਅਤੇ ਇੱਥੇ ਨਿਕੜੇ ਅੰਗ ਦੀ ਜਗ੍ਹਾ ਜੇ ਤੁਹਾਨੂੰ ਆ ਜਾਏ ਕਿ ਸੈੱਲ ਦੇ ਅੰਗ, ਸੈੱਲ ਅੰਗ ਕਿਹੜੇ 'ਚ ਪਾਏ ਜਾਂਦੇ ਆ, ਤਾਂ ਫਿਰ ਵੀ ਇਹ ਇੱਕੋ ਹੀ ਗੱਲ ਹੈ। ਠੀਕ ਹੈ ਬੇਟਾ, ਨਿਕੜੇ ਨਾ ਲਿਖਿਆ ਹੋਵੇ ਅਤੇ ਸੈੱਲ ਅੰਗ ਲਿਖਿਆ ਹੋਵੇ ਤਾਂ ਉਹ ਵੀ ਇੱਕੋ ਗੱਲ ਹੈ। ਆਓ ਦੇਖੀਏ 6ਵੇਂ ਪ੍ਰਸ਼ਨ ਦੀਆਂ ਆਪਸ਼ਨਸ ਕੀ ਹੈ। ਠੀਕ ਹੈ ਪਿਆਰੇ ਵਿਦਿਆਰਥੀਓ, 6ਵੇਂ ਪ੍ਰਸ਼ਨ ਦੀਆਂ ਜਿਹੜੀਆਂ ਵੀ ਆਪਸ਼ਨਸ ਹੈ ਉਹ ਡਿਸਕਸ ਕਰਾਂਗੇ ਹੁਣ। ਪਹਿਲੀ ਆਪਸ਼ਨ ਹੈ ਸੈੱਲ ਝਿੱਲੀ, ਦੂਜੀ ਹੈ ਸੈੱਲ ਦਰਵ, ਤੀਜੀ ਹੈ ਕੇਂਦਰਕ, ਚੌਥੀ ਹੈ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਬੇਟਾ ਇਹਦਾ ਸਹੀ ਉੱਤਰ ਕੀ ਹੈ? ਇਸ ਦਾ ਸਹੀ ਉੱਤਰ ਹੈ ਸੈੱਲ ਦਰਵ। ਬੇਟਾ ਸੈੱਲ ਦਰਵ ਦੀ ਜਗ੍ਹਾ ਅਗਰ ਸੈੱਲ ਪਦਾਰਥ ਵੀ ਲਿਖਿਆ ਹੋਵੇ, ਸੈੱਲ ਪਦਾਰਥ, ਤਾਂ ਉਹ ਬਿਲਕੁਲ ਸਹੀ ਹੋਏਗਾ। ਠੀਕ ਹੈ ਨਾ, ਕਨਫਿਊਜ਼ ਨਹੀਂ ਹੋਣਾ। ਠੀਕ ਹੈ, ਸੈੱਲ ਝਿੱਲੀ ਨਹੀਂ ਹੈ, ਕੇਂਦਰਕ ਨਹੀਂ ਹੈ, ਇਹਨਾਂ ਵਿੱਚੋਂ ਕੋਈ ਨਹੀਂ ਹੈ, ਤਾਂ ਕੀ ਸਹੀ ਉੱਤਰ ਹੈ ਜਿਹੜਾ ਤੁਹਾਡਾ, ਉਹ ਹੈ ਸੈੱਲ ਦਰਵ ਜਾਂ ਸੈੱਲ ਪਦਾਰਥ। ਅਗਲਾ ਕੁਐਸਚਨ ਡਿਸਕਸ ਕਰਨ ਜਾ ਰਹੀ ਹਾਂ, 7ਵਾਂ, ਅੰਦਰੂਨੀ ਨਿਸ਼ੇਚਨ ਹੁੰਦਾ ਹੈ। 4 ਆਪਸ਼ਨ ਦਿੱਤੀਆਂ, ਮਾਦਾ ਦੇ ਸਰੀਰ ਦੇ ਅੰਦਰ, ਮਾਦਾ ਦੇ ਸਰੀਰ ਦੇ ਬਾਹਰ, ਨਰ ਦੇ ਸਰੀਰ ਦੇ ਅੰਦਰ, ਨਰ ਦੇ ਸਰੀਰ ਦੇ ਬਾਹਰ। ਤਾਂ ਬੇਟਾ ਅੰਦਰੂਨੀ ਨਿਸ਼ੇਚਨ ਹੈ, ਅੰਦਰੂਨੀ ਦਾ ਮਤਲਬ ਕੀ ਹੁੰਦਾ? ਅੰਦਰ। ਠੀਕ ਹੈ ਨਾ, ਅੰਦਰੂਨੀ ਦਾ ਮਤਲਬ ਕੀ ਹੁੰਦਾ? ਅੰਦਰ। ਅਤੇ ਓਬਵੀਅਸ ਹੈ ਕਿ ਇਹਦਾ ਮਤਲਬ ਬਾਹਰ ਵਾਲੀਆਂ ਤਾਂ ਦੋਨੋਂ ਆਪਸ਼ਨਸ ਗਲਤ ਹੋ ਗਈਆਂ, ਅਤੇ ਅੰਦਰ ਵਾਲੀ ਕਿਹੜੀ ਆਪਸ਼ਨ ਸਹੀ ਹੈ? ਜਿਹੜਾ ਅੰਦਰੂਨੀ ਨਿਸ਼ੇਚਨ ਹੈ ਉਹ ਮਾਦਾ ਦੇ ਸਰੀਰ ਦੇ ਅੰਦਰ ਹੀ ਹੁੰਦਾ ਹੈ। ਠੀਕ ਹੈ ਪਿਆਰੇ ਵਿਦਿਆਰਥੀਓ, ਅੱਗੇ 8ਵਾਂ ਕੁਐਸਚਨ ਤੁਹਾਡੇ ਨਾਲ ਡਿਸਕਸ ਕਰਨ ਜਾ ਰਹੀ ਹਾਂ। ਇੱਕ ਯੁਗਮਜ ਵਿੱਚ ਪਾਏ ਜਾਣ ਵਾਲੇ ਕੇਂਦਰਕ ਦੀ ਸੰਖਿਆ ਹੁੰਦੀ ਹੈ, ਯਾਨੀ ਕਿ ਇੱਕ ਯੁਗਮਜ ਵਿੱਚ ਕਿੰਨੇ ਜਿਹੜੇ ਹੈ ਕੇਂਦਰਕ ਪਾਏ ਜਾਂਦੇ ਹਨ? ਤਾਂ ਬੇਟਾ ਇਸ ਦਾ ਸਹੀ ਉੱਤਰ ਹੈ ਕਿ ਇੱਕ ਯੁਗਮਕ ਵਿੱਚ ਇੱਕ ਹੀ ਜਿਹੜਾ ਹੈ ਉਹ ਕੇਂਦਰਕ ਦੀ ਸੰਖਿਆ ਹੁੰਦੀ ਹੈ। ਇਹਦਾ ਮਤਲਬ ਕੋਈ ਨਹੀਂ ਗਲਤ ਹੈ, 2 ਗਲਤ ਹੈ, 4 ਗਲਤ ਹੈ। ਪਿਆਰੇ ਵਿਦਿਆਰਥੀਓ, ਇਸ ਤਰ੍ਹਾਂ ਤੁਹਾਨੂੰ 8 ਪ੍ਰਸ਼ਨ ਆਉਣਗੇ, ਹੋਰ ਕਈ ਪ੍ਰਸ਼ਨ ਤੁਹਾਨੂੰ ਆ ਸਕਦੇ ਹੈ। ਸੈੱਲ ਦੇ ਕੇਂਦਰਕ ਵਿੱਚ ਧਾਗੇ ਵਰਗੀਆਂ ਸੰਰਚਨਾਵਾਂ ਕੀ ਅਖਵਾਉਂਦੀਆਂ ਹਨ? ਗੁਣਸੂਤਰ, ਪਲਾਸਟਿਡ, ਮਾਈਟੋਕੋਂਡਰੀਆ, ਰਾਈਬੋਸੋਮ, ਗੁਣਸੂਤਰ। ਬੇਟਾ ਇੱਕ ਨੰਬਰ ਦੇ ਕੁਐਸਚਨ ਦੀ ਸਟ੍ਰੈਟੇਜੀਜ਼ ਮੈਂ ਤੁਹਾਨੂੰ ਦੱਸਾਂਗੀ, ਇਹਦੇ ਵਿੱਚ ਤੁਸੀਂ ਆਪਣੀ ਸਾਰੀਆਂ ਫਿਲਿੰਗ ਦੀ ਬਲੈਂਕਸ ਕਰ ਲੈਣਗੇ, ਜਿੰਨੀਆਂ ਵੀ ਹੈ ਤੁਹਾਡੀਆਂ ਬੈਕ ਐਕਸਰਸਾਈਜ਼ ਦੀਆਂ। ਨੋ ਡਾਊਟ ਬੇਟਾ ਲੈਸਨਸ ਨੂੰ ਤਾਂ ਤੁਸੀਂ ਥੋਰਲੀ ਪੜ੍ਹਨਾ ਹੀ ਪੜ੍ਹਨਾ, ਦੂਜੇ ਨੰਬਰ 'ਤੇ ਤੁਸੀਂ ਟਰੂ ਫਾਲਸ ਕਰ ਲੈਣੇ ਸਾਰੇ, ਸਹੀ ਗਲਤ, ਸਹੀ ਗਲਤ। ਤੀਜੇ ਨੰਬਰ 'ਤੇ ਤੁਸੀਂ ਉਹ ਪ੍ਰਸ਼ਨ ਤਾਂ ਕਰਨੇ ਹੀ ਕਰਨੇ ਆ ਨਾ, ਕਿ ਇੱਕ ਪੋਰਸ਼ਨ ਦਿੱਤਾ ਤਾਂ ਉਹਦੀਆਂ ਅੱਗੋਂ 4 ਆਪਸ਼ਨਸ ਦਿੱਤੀਆਂ, ਮਤਲਬ ਤੁਹਾਡੀ ਫਿਲਿੰਗ ਦੀ ਬਲੈਂਕਸ ਨੂੰ ਜਾਂ ਟਰੂ ਫਾਲਸ ਨੂੰ ਵੀ ਇੱਕ ਨੰਬਰ ਦੇ ਵਿੱਚ ਲਿਆਇਆ ਜਾ ਸਕਦਾ ਹੈ। ਪਿਆਰੇ ਵਿਦਿਆਰਥੀਓ, ਅੱਗੇ ਮੈਂ ਤੁਹਾਡੇ ਨਾਲ ਡਿਸਕਸ ਕਰਾਂਗੀ 2 ਨੰਬਰ ਦੇ ਕੁਐਸਚਨ, ਔਰ 2 ਨੰਬਰ ਦੇ ਜਿਹੜੇ ਕੁਐਸਚਨ ਹੈ ਇਸ ਸੈਂਪਲ ਪੇਪਰ ਇਸ ਦੇ ਵਿੱਚ ਪਾਏ ਗਏ ਹਨ। ਪਹਿਲਾ ਕੁਐਸਚਨ ਤੁਹਾਡੇ ਪਹਿਲੇ ਪਾਠ 'ਚੋਂ ਹੀ ਪਾਇਆ ਗਿਆ ਹੈ, ਰਸਾਇਣਿਕ ਖਾਦ ਅਤੇ ਰੂੜੀ ਖਾਦ ਵਿੱਚ ਕੀ ਅੰਤਰ ਹੈ? ਤਾਂ ਮੈਂ ਬੇਟਾ ਤੁਹਾਨੂੰ ਇੱਥੇ ਇੱਕ ਗੱਲ ਦੱਸਣਾ ਚਾਹੁੰਦੀ ਹਾਂ ਕਿ ਦੇਖੋ ਇੱਥੇ ਲਿਖਿਆ ਹੈ 2 ਅੰਤਰ, ਕਿਉਂਕਿ ਇਹ ਪ੍ਰਸ਼ਨ 2 ਨੰਬਰ ਦਾ, ਇਸ ਲਈ ਉਹਨਾਂ ਨੇ 2 ਅੰਤਰ ਪੁੱਛ ਲਏ। ਠੀਕ ਹੈ ਨਾ ਬੇਟਾ, ਇੱਕ ਗੱਲ ਮੈਂ ਹੋਰ ਤੁਹਾਨੂੰ ਕਹਿਣਾ ਚਾਹੁੰਦੀ ਹਾਂ ਇੱਥੇ ਕਿ ਜਦੋਂ ਵੀ ਅੰਤਰ ਸਪਸ਼ਟ ਆਏ ਤਾਂ ਬੇਟਾ ਹਮੇਸ਼ਾ ਲਾਈਨ ਮਾਰ ਕੇ ਕਰੋ, ਕਿਉਂਕਿ ਅੰਤਰ ਮੀਨਸ ਕੀ? ਅੰਤਰ ਮਤਲਬ ਕਿ ਜੇ ਇਹ ਗੱਲ ਉਹਦੇ 'ਚ ਹੈ ਤਾਂ ਇਹ ਗੱਲ ਉਹਦੇ 'ਚ ਹੈਗੀ ਹੈ ਕਿ ਨਹੀਂ,
ਲੈਟ ਅਸ ਮੈਂ ਤੁਹਾਡੇ ਨਾਲ ਡਿਸਕ੍ਰਾਈਬ ਕਰਨਾ ਚਾਹਾਂਗੀ ਕਿ ਕਿੱਦਾਂ ਆਪਾਂ ਕਰਾਂਗੇ ਅੰਤਰ ਸਪਸ਼ਟ ਇਹਦੇ ਵਿੱਚ ਅਤੇ ਆਓ ਮੈਂ ਥੋੜ੍ਹਾ ਤੁਹਾਡੇ ਨਾਲ ਡਿਸਕਸ ਕਰਾਂ ਠੀਕ ਹੈ ਅੰਤਰ ਸਪਸ਼ਟ ਮੈਂ ਤੁਹਾਨੂੰ ਕਰਕੇ ਦਿਖਾਉਂਦੀ ਹਾਂ ਕਿੱਦਾਂ ਤੁਸੀਂ ਇਹ ਕੁਸ਼ਚਨ ਨੂੰ ਅਟੈਂਪਟ ਕਰਨਾ ਹੈ ਬੇਟਾ ਅਤੇ ਸਭ ਤੋਂ ਪਹਿਲੇ ਤੁਸੀਂ ਇੱਕ ਲਾਈਨ 'ਚ ਲਿਖ ਸਕਦੇ ਹੋ ਕਿ ਰਸਾਇਣਿਕ ਜਿਹੜੀ ਖਾਦ ਹੈ ਤਾਂ ਰੂੜੀ ਦੀ ਖਾਦ ਹੈ ਉਸ ਵਿੱਚ ਇਹ ਅੰਤਰ ਹੈ ਔਰ ਫਿਰ ਤੁਸੀਂ ਲਾਈਨ ਮਾਰੋਗੇ ਠੀਕ ਹੈ ਔਰ ਇੱਧਰ ਤੁਸੀਂ ਲਿਖੋਗੇ ਰਸਾਇਣਿਕ ਖਾਦ ਕੀ ਲਿਖੋਗੇ ਇੱਧਰ ਤੁਸੀਂ ਰਸਾਇਣਿਕ ਖਾਦ ਠੀਕ ਹੈ ਬੇਟਾ ਇੱਧਰ ਤੁਸੀਂ ਕੀ ਲਿਖੋਗੇ ਦੂਜੀ ਸਾਈਡ 'ਤੇ ਰੂੜੀ ਖਾਦ ਕੀ ਲਿਖੋਗੇ ਤੁਸੀਂ ਰੂੜੀ ਖਾਦ ਹੁਣ ਅੰਤਰ ਸਪਸ਼ਟ ਕਰਨ ਦੀ ਗੱਲ ਹੋ ਗਈ ਤਾਂ ਪਹਿਲਾ ਪੁਆਇੰਟ ਤੁਸੀਂ ਰਸਾਇਣਿਕ ਖਾਦ 'ਚ ਬੇਟਾ ਕਾਫੀ ਅੰਤਰ ਹੈ ਟੀਚਰਾਂ ਨੇ ਤੁਹਾਨੂੰ ਭੇਜਿਆ ਠੀਕ ਹੈ ਰਸਾਇਣਿਕ ਖਾਦ ਜਿਹੜੀ ਹੁੰਦੀ ਹੈ ਤੁਹਾਨੂੰ ਪਤਾ ਕਿ ਉਹ 'ਚ ਆ ਕਾਰਬਨਿਕ ਪਦਾਰਥ ਹਨ ਠੀਕ ਹੈ ਨਾ ਤਾਂ ਤੁਸੀਂ ਇੱਥੇ ਲਿਖ ਸਕਦੇ ਹੋ ਪੂਰਾ ਲਿਖੋਗੇ ਤੁਸੀਂ ਮੈਂ ਤੁਹਾਡੇ ਲਈ ਹਿੰਟ ਲਿਖ ਰਹੀ ਹਾਂ ਕਿ ਇਸ ਵਿੱਚ ਅਕਾਰਬਨਿਕ ਪਦਾਰਥ ਹਨ ਠੀਕ ਹੈ ਪਿਆਰੇ ਵਿਦਿਆਰਥੀਓ ਅਤੇ ਤੁਸੀਂ ਜਿਹੜਾ ਹੈ ਰੂੜੀ ਖਾਦਾਂ ਵਿੱਚ ਕੀ ਹੁੰਦਾ ਹੈ ਇਹ 'ਚ ਕੁਦਰਤੀ ਪਦਾਰਥ ਹੁੰਦੇ ਹਨ ਠੀਕ ਹੈ ਬੇਟਾ ਜਿਹੜਾ ਰੂੜੀ ਖਾਦਾ ਇਹ 'ਚ ਕੀ ਹੁੰਦੇ ਹੈ ਕੁਦਰਤੀ ਪਦਾਰਥ ਠੀਕ ਹੈ ਚਲੋ ਬੇਟਾ ਉਹ ਤੋਂ ਬਾਅਦ ਸੈਕਿੰਡ ਦੀ ਗੱਲ ਕਰਾਂਗੇ ਆਪਾਂ ਅਤੇ ਸੈਕਿੰਡ ਅੰਦਰ ਤੁਸੀਂ ਲਿਖ ਸਕਦੇ ਹੋ ਕਿ ਰਸਾਇਣਿਕ ਖਾਦਾਂ ਦਾ ਉਤਪਾਦਨ ਫੈਕਟਰੀਆਂ ਵਿੱਚ ਕੀਤਾ ਜਾਂਦਾ ਤੁਹਾਨੂੰ ਪਤਾ ਨਾ ਬੇਟਾ ਇਹਨੂੰ ਆਪਾਂ ਹਾਰਮਫੁਲ ਵੀ ਸਮਝਦੇ ਆਪਣੇ ਲਈ ਠੀਕ ਹੈ ਨਾ ਇਹਦਾ ਜਿਹੜਾ ਉਤਪਾਦਨ ਹੈ ਉਹ ਫੈਕਟਰੀਆਂ 'ਚ ਕੀਤਾ ਜਾਂਦਾ ਹੈ ਜਦਕਿ ਜਿਹੜਾ ਰੂੜੀ ਖਾਦ ਹੈ ਇਹਨਾਂ ਨੂੰ ਘਰਾਂ ਵਿੱਚ ਵੀ ਤਿਆਰ ਕੀਤਾ ਜਾ ਸਕਦਾ ਹੈ ਜਾਂ ਖੁੱਲ੍ਹੀ ਥਾਂ 'ਤੇ ਵੀ ਕੋਈ ਜੇ ਤੁਹਾਨੂੰ ਦੋ ਖਾਲੀ ਥਾਂ ਦੋ ਤੁਹਾਨੂੰ ਅੰਤਰ ਪੁੱਛਿਆ ਤਾਂ ਤੁਸੀਂ ਤਿੰਨ ਵੀ ਲਿਖ ਸਕਦੇ ਹੋ ਇਹ ਕੋਈ ਹਾਰਡ ਐਂਡ ਫਾਸਟ ਨਹੀਂ ਹੈ ਕਿ ਦੋ ਹੀ ਲਿਖਣੇ ਹੈ ਜੇ ਤਿੰਨ ਨੰਬਰ 'ਚ ਆ ਜਾਏ ਯਾਦ ਤਾਂ ਤੁਸੀਂ ਬੇਟਾ ਚਾਰ ਹੀ ਕਰਨੇ ਆ ਨਾ ਤਿੰਨ ਨੰਬਰ 'ਚ ਆ ਜਾਏ ਤਾਂ ਫਿਰ ਤੁਸੀਂ ਤਿੰਨ ਲਿਖਣਾ ਇੱਕ ਮੈਂ ਤੁਹਾਨੂੰ ਹੋਰ ਕਰਾ ਦਿੰਦੀ ਹਾਂ ਕਿ ਜਿਹੜਾ ਰਸਾਇਣਿਕ ਖਾਦ ਹੈ ਇਹ ਭੂਮੀ ਨੂੰ ਮੱਲੜ ਪ੍ਰਦਾਨ ਨਹੀਂ ਕਰਦਾ ਠੀਕ ਹੈ ਮੱਲੜ ਭੂਮੀ ਨੂੰ ਮੱਲੜ ਪ੍ਰਦਾਨ ਨਹੀਂ ਕਰਦਾ ਮੱਲੜ ਪ੍ਰਦਾਨ ਨਹੀਂ ਕਰਦਾ ਜਦਕਿ ਜਿਹੜਾ ਤੁਹਾਡੀ ਰੂੜੀ ਖਾਦ ਹੈ ਇਹ ਮੱਲੜ ਪ੍ਰਦਾਨ ਕਰਦੀ ਹੈ ਨੋਟ ਕਰ ਲਓ ਤੁਸੀਂ ਕਾਪੀਆਂ 'ਤੇ ਇਹ ਮੱਲੜ ਪ੍ਰਦਾਨ ਕਰਦੀ ਹੈ ਠੀਕ ਹੈ ਤੋ ਇਸ ਤਰ੍ਹਾਂ ਤੁਸੀਂ ਅੰਤਰ ਸਪਸ਼ਟ ਕਰਨਾ ਬੇਟਾ ਇਹ ਨਹੀਂ ਰੂੜੀ ਖਾਦ ਜਾਂ ਰਸਾਇਣਿਕ ਖਾਦ 'ਚ ਅੰਤਰ ਹੈ ਕੋਈ ਵੀ ਅੰਤਰ ਸਪਸ਼ਟ ਕਰਨਾ ਆਵੇ ਕਿਸੇ ਵੀ ਲੈਸਨ 'ਚੋਂ ਤਾਂ ਬੇਟਾ ਤੁਸੀਂ ਲਾਈਨ ਮਾਰ ਕੇ ਹੀ ਕਰਨਾ ਜਿੱਦਾਂ ਕਿ ਹੋਰ ਅੰਤਰ ਸਪਸ਼ਟ ਤੁਸੀਂ ਕਰ ਸਕਦੇ ਹੋ ਜੰਗਲੀ ਜੀਵਾਂ ਰੱਖਾਂ 'ਤੇ ਜੀਵ ਮੰਡਲ ਰਿਜ਼ਰਵ 'ਚ ਚਿੜੀਆ ਘਰ 'ਚ ਹੈ ਨਾ ਸੰਕਟਹੀਨ ਪ੍ਰਜਾਤੀਆਂ 'ਚ ਜਾਂ ਅਲੋਪ ਹੋ ਚੁੱਕੀਆਂ ਪ੍ਰਜਾਤੀਆਂ 'ਚ ਸੱਤਵੇਂ ਲੈਸਨ 'ਚੋਂ ਮੈਂ ਤੁਹਾਡੇ ਅੰਤਰ ਸਪਸ਼ਟ ਬੋਲ ਰਹੀ ਹਾਂ ਠੀਕ ਹੈ ਬੇਟਾ ਇੱਦਾਂ ਹੀ ਤੁਹਾਨੂੰ ਪੌਦਾ ਸੈੱਲ ਅਤੇ ਜੰਤੂ ਸੈੱਲ 'ਚ ਵੀ ਅੰਤਰ ਸਪਸ਼ਟ ਜਿਹੜਾ ਤੁਸੀਂ ਕਰਨਾ ਉਹ ਲਾਈਨ ਮਾਰ ਕੇ ਹੀ ਕਰਨਾ ਹੈ ਪਿਆਰੇ ਵਿਦਿਆਰਥੀਓ ਆਓ ਦੇਖੀਏ ਸਾਡਾ ਦੂਜਾ ਪ੍ਰਸ਼ਨ ਕੀ ਸੀ ਸਾਡਾ ਜਿਹੜਾ ਦੂਜਾ ਪ੍ਰਸ਼ਨ ਦੋ ਨੰਬਰ ਦਾ ਕੀ ਸੀ ਉਹਨੂੰ ਉਹਨਾਂ ਅਸੀਂ ਜਾਣੂ ਹੁੰਦੇ ਹਾਂ ਔਰ ਫਿਰ ਉਹਨੂੰ ਡਿਸਕਸ ਕਰਦੇ ਹਾਂ ਆਪਾਂ ਆ ਰਿਹਾ ਜੀ ਸਾਡਾ ਦੂਜਾ ਪ੍ਰਸ਼ਨ ਵੈਰੀ ਇੰਪੋਰਟੈਂਟ ਸੂਖਮ ਜੀਵਾਂ ਦੇ ਮੁੱਖ ਵਰਗ ਕਿਹੜੇ ਕਿਹੜੇ ਹਨ ਠੀਕ ਹੈ ਨਾ ਕਿਹੜੇ ਕਿਹੜੇ ਹਨ ਸੂਖਮ ਜੀਵਾਂ ਦੇ ਮੁੱਖ ਵਰਗ ਅਤੇ ਉਹਨਾਂ ਨੂੰ ਡਿਸਕਸ ਕਰਨਾ ਬਹੁਤ ਜ਼ਰੂਰੀ ਹੈ ਔਰ ਉੱਦਾਂ ਵੀ ਇਹ ਪ੍ਰਸ਼ਨ ਜਿਹੜਾ ਹੈ ਬਹੁਤ ਹੀ ਇੰਪੋਰਟੈਂਟ ਹੈ ਠੀਕ ਹੈ ਆਓ ਗੱਲ ਕਰੀਏ ਸੂਖਮ ਜੀਵਾਂ ਦੇ ਮੁੱਖ ਵਰਗ ਦੀ ਤਾਂ ਬੇਟਾ ਇੱਦਾਂ ਤੁਸੀਂ ਸੂਖਮ ਜੀਵ ਲਿਖ ਲਓਗੇ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਤੁਸੀਂ ਇਹ ਪ੍ਰਸ਼ਨ ਨੂੰ ਕਿੱਦਾਂ ਅਟੈਂਪਟ ਕਰਨਾ ਕਿ ਸੂਖਮ ਜੀਵਾਂ ਦੇ ਮੁੱਖ ਵਰਗ ਹਨ ਔਰ ਬੇਟਾ ਫਿਰ ਤੁਸੀਂ ਨੰਬਰਿੰਗ ਪਾ ਕੇ ਲਿਖ ਸਕਦੇ ਹੋ ਕਿ ਕਿਹੜੇ ਕਿਹੜੇ ਵਰਗ ਹਨ ਔਰ ਮੈਨੂੰ ਲੱਗਦਾ ਕਿ ਹੁਣ ਤੁਸੀਂ ਬਹੁਤ ਚੰਗੀ ਤਰ੍ਹਾਂ ਜਾਣੂ ਹੋ ਕਿਉਂਕਿ ਕਿਹੜੇ ਕਿਹੜੇ ਵਰਗ ਹਨ ਤਾਂ ਪਹਿਲੇ ਨੰਬਰ 'ਤੇ ਜਿੱਦਾਂ ਤੁਸੀਂ ਲਿਖ ਸਕਦੇ ਹੋ ਜੀਵਾਣੂ ਠੀਕ ਹੈ ਜੀਵਾਣੂ ਦੂਜੇ ਨੰਬਰ 'ਤੇ ਤੁਸੀਂ ਲਿਖ ਸਕਦੇ ਹੋ ਉੱਲੀਆਂ ਠੀਕ ਹੈ ਜਾਂ ਉੱਲੀ ਜੋ ਤੁਹਾਨੂੰ ਤੁਸੀਂ ਲਿਖਣਾ ਚਾਹੁੰਦੇ ਹੋ ਉੱਲੀ ਫਿਰ ਤੁਸੀਂ ਲਿਖੋਗੇ ਤੀਜੇ ਨੰਬਰ 'ਤੇ ਪ੍ਰੋਟੋਜ਼ੋਆ ਠੀਕ ਹੈ ਪ੍ਰੋਟੋਜ਼ੋਆ ਔਰ ਚੌਥੇ ਨੰਬਰ 'ਤੇ ਤੁਸੀਂ ਲਿਖੋਗੇ ਕਾਈ ਅਤੇ ਪੰਜਵੇਂ ਨੰਬਰ 'ਤੇ ਤੁਸੀਂ ਲਿਖੋਗੇ ਵਿਸ਼ਾਣੂ ਜਿਹਨੇ ਅੱਜ ਕੱਲ੍ਹ ਸਾਨੂੰ ਬਹੁਤ ਤੰਗ ਕੀਤਾ ਹੋਇਆ ਜਿਹਨੂੰ ਆਪਾਂ ਵਾਇਰਸ ਕਹਿੰਦੇ ਹਾਂ ਠੀਕ ਹੈ ਬੇਟਾ ਔਰ ਇੱਦਾਂ ਤੁਹਾਡੇ ਦੋ ਨੰਬਰ ਪੂਰੇ ਤੁਹਾਨੂੰ ਮਿਲ ਜਾਣਗੇ ਠੀਕ ਹੈ ਬੇਟਾ ਅਗਲਾ ਕੁਸ਼ਚਨ ਕਰਨ ਜਾ ਰਹੇ ਹਾਂ ਆਪਾਂ ਔਰ ਇਹ ਬਹੁਤ ਈਜ਼ੀ ਕੁਸ਼ਚਨ ਹੈ ਇਹ 'ਚ ਤਾਂ ਤੁਸੀਂ ਜਿੰਨਾ ਚਾਹੋ ਉਹਨਾਂ ਲਿਖ ਸਕਦੇ ਹੋ ਔਰ ਜਿੰਨਾ ਚਾਹੋ ਤੁਸੀਂ ਮਤਲਬ ਪੁਆਇੰਟਸ ਦੇ ਸਕਦੇ ਹੋ ਕੀ ਹੋਵੇਗਾ ਜੇ ਅਸੀਂ ਦਰੱਖਤਾਂ ਦੀ ਕਟਾਈ ਕਰਦੇ ਰਹੇ ਕੀ ਹੋਏਗਾ ਪਿਆਰੇ ਵਿਦਿਆਰਥੀਓ ਵੈਸੇ ਮੈਨੂੰ ਦੱਸੋ ਜੇ ਆਪਾਂ ਦਰੱਖਤਾਂ ਦੀ ਕਟਾਈ ਕਰਦੇ ਰਵਾਂਗੇ ਤਾਂ ਕੀ ਹੋਏਗਾ ਬੇਟਾ ਜੇ ਅਸੀਂ ਦਰੱਖਤਾਂ ਦੀ ਕਟਾਈ ਕਰਦੇ ਹੋ ਰਵਾਂਗੇ ਇੱਥੇ ਮੈਂ ਤੁਹਾਨੂੰ ਇਹਦੀ ਵੀ ਅਟੈਂਪਟੇਸ਼ਨਸ ਕਰਕੇ ਦਿਖਾਉਂਦੀ ਹਾਂ ਬੇਟਾ ਠੀਕ ਹੈ ਨਾ ਤੁਸੀਂ ਸਭ ਤੋਂ ਪਹਿਲੇ ਰੱਖਣਾ ਕਿ ਜੇ ਆਪਾਂ ਦਰੱਖਤਾਂ ਦੀ ਕਟਾਈ ਕਰਦੇ ਰਹੇ ਤਾਂ ਹੇਠ ਲਿਖੀਆਂ ਜਿਹੜੀਆਂ ਗੱਲਾਂ ਹੈ ਉਹ ਵਾਪਰ ਸਕਦੀਆਂ ਪਹਿਲੀ ਗੱਲ ਜੰਗਲੀ ਜੀਵਾਂ ਦਾ ਜਿਹੜਾ ਆਵਾਸ ਹੈ ਉਹ ਖਤਮ ਹੋ ਜਾਏਗਾ ਸਭ ਤੋਂ ਇੰਪੋਰਟੈਂਟ ਗੱਲ ਦੋ ਨੰਬਰ ਦਾ ਪ੍ਰਸ਼ਨ ਹੈ ਤੁਸੀਂ ਦੋ ਪੁਆਇੰਟ ਵੀ ਦੇਵੋਗੇ ਅਤੇ ਉਹ ਤੁਹਾਡਾ ਸਹੀ ਹੈ
ਠੀਕ ਹੈ, ਜੰਗਲੀ ਜੀਵਾਂ ਦਾ ਜਿਹੜਾ ਆਵਾਸ ਸਥਾਨ ਹੈ ਉਹ ਕੀ ਹੋ ਜਾਏਗਾ, ਖਤਮ ਹੋ ਜਾਏਗਾ। ਦੂਜੇ ਨੰਬਰ ਤੇ ਤੁਸੀਂ ਕੀ ਲਿਖ ਸਕਦੇ ਹੋ, ਗਰਮੀ ਵੱਧ ਜਾਏਗੀ। ਠੀਕ ਹੈ ਨਾ, ਪੇੜ ਜੇ ਕੱਟੀ ਜਾਓਗੇ ਤੇ ਕੀ ਕਹੇਗੀ, ਗਰਮੀ ਵੱਧ ਜਾਵੇਗੀ। ਹੋਰ ਤੁਸੀਂ ਬੇਟਾ ਕੀ ਲਿਖ ਸਕਦੇ ਹੋ ਕਿ ਭੌਖੌਰ ਵੱਧ ਜਾਏਗਾ। ਭੌਖੌਰ ਹੈ ਨਾ, ਜ਼ਮੀਨ ਦੀ ਉਤਲੀ ਜਿਹੜੀ ਪਰਤ ਹੈ ਉਹ ਜਿਹੜੀ ਉਹਦੀ ਪਹਿਲੀ ਜਿਹੜੀ ਲੇਅਰ ਹੈ ਉਹ ਵਹਿ ਜਾਂਦੀ ਹੈ ਤੇ ਭੌਖੌਰ ਵੱਧ ਜਾਵੇਗਾ। ਠੀਕ ਹੈ, ਜਾਂ ਫਿਰ ਤੁਸੀਂ ਹੋਰ ਲਿਖ ਸਕਦੇ ਹੋ, ਆਕਸੀਜਨ ਦਾ ਪੱਧਰ ਘੱਟ ਜਾਏਗਾ, ਕੁਦਰਤੀ ਆਫਤਾਂ ਆ ਜਾਣਗੀਆਂ। ਇਹ ਪੁਆਇੰਟ ਬਹੁਤ ਇੰਪੋਰਟੈਂਟ ਹੈ। ਦੇਖੋ ਮੈਂ ਇਹ ਕੁਸ਼ਚਨ ਤੁਹਾਨੂੰ 3 ਨੰਬਰ ਦੇ ਹਿਸਾਬ ਨਾਲ ਵੀ ਕਰਾਤੇ ਤੇ 2 ਨੰਬਰ ਦੇ ਹਿਸਾਬ ਨਾਲ ਵੀ ਕਰਾਤੇ, ਠੀਕ ਹੈ ਨਾ। ਹੁਣ ਜੇ ਰੂੜੀ ਖਾਦ ਤੇ ਉਹ ਆ ਜਾਏਗਾ ਤੇ ਤੁਸੀਂ 3 ਨੰਬਰ 'ਚ ਵੀ ਲਿਖ ਲਓਗੇ। ਹੁਣ ਦਰਖਤਾਂ ਦੀ ਕਟਾਈ ਜੇ 3 ਨੰਬਰ 'ਚ ਆ ਜਾਏਗਾ ਤਾਂ ਤੁਸੀਂ 3 ਨੰਬਰ 'ਚ ਵੀ ਲਿਖ ਦੋਗੇ, ਕੁਦਰਤੀ ਆਫਤਾਂ ਜਿਵੇਂ ਹੜ੍ਹ ਸੋਕਾ ਆਦਿ ਵੱਧ ਜਾਣਗੇ। ਠੀਕ ਹੈ ਪਿਆਰੇ ਵਿਦਿਆਰਥੀਓ, ਇਹ ਤੁਹਾਡੇ ਹੋ ਗਏ ਜੀ 2 ਨੰਬਰ ਦੇ ਪ੍ਰਸ਼ਨ। ਤਿੰਨਾਂ ਦਾ ਹੱਲ ਮੈਂ ਤੁਹਾਨੂੰ ਦੱਸ ਦਿੱਤਾ ਹੈ ਔਰ ਤੁਸੀਂ ਤਿੰਨਾਂ ਦਾ ਹੱਲ ਕਰਨਾ ਹੈ, ਯਾਦ ਕਰਨਾ ਹੈ ਬੇਟਾ, ਬਹੁਤ ਇੰਪੋਰਟੈਂਟ ਹੈ। ਅੱਗੇ ਗੱਲ ਕਰਾਂਗੇ 3 ਅੰਕਾਂ ਵਾਲੇ ਪ੍ਰਸ਼ਨ ਦੀ, ਤੇ ਤੁਹਾਨੂੰ ਪਤਾ ਹੈ ਕਿ 3 ਅੰਕ ਦੇ ਜਿਹੜੇ ਤੁਹਾਨੂੰ ਪ੍ਰਸ਼ਨ ਆਉਣੇ ਆ ਉਹ ਸਿਰਫ 2 ਹੀ ਆਉਣੇ। ਪਹਿਲਾਂ ਤਾਂ 101% ਚਾਂਸ ਹੈ ਇਸ ਕੁਸ਼ਚਨ ਦੇ ਆਉਣ ਦੇ, 100% ਚਾਂਸ। ਪੌਦਾ ਸੈੱਲ ਅਤੇ ਜੰਤੂ ਸੈੱਲ ਵਿੱਚ 3 ਅੰਤਰ ਲਿਖੋ, ਠੀਕ ਹੈ। ਕਾਇਆ ਪਰਿਵਰਤਨ ਕਿਸ ਨੂੰ ਆਖਦੇ ਹੈ, ਉਦਾਹਰਣ ਦਿਓ। ਇਹ 2 ਕੁਸ਼ਚਨ ਮੈਂ ਤੁਹਾਡੇ ਨਾਲ ਹੁਣ ਡਿਸਕਸ ਕਰਨ ਜਾਣੇ ਹੈ ਕਿ ਜਿਹੜਾ ਪੌਦਾ ਹੈ ਅਤੇ ਜੰਤੂ ਸੈੱਲ, ਉਹਨਾਂ 'ਚ ਅੰਤਰ ਲਿਖੋ। ਬੇਟਾ ਉਹਨਾਂ ਨੇ 3 ਅੰਤਰ ਹੀ ਪੁੱਛੇ ਹੈ। ਜਿਸ ਬੰਦੇ ਨੂੰ, ਜਿਸ ਬੱਚੇ ਨੂੰ ਤਾਂ ਡਾਇਗ੍ਰਾਮ ਆਉਂਦੀ ਹੈ ਨਾ ਇਹਨਾਂ ਦੋਨਾਂ ਦੀ, ਪੌਦਾ ਸੈੱਲ ਅਤੇ ਜੰਤੂ ਸੈੱਲ ਦੀ, ਉਹ ਬੱਚਾ ਤਾਂ ਚੁੱਪ ਕਰਕੇ ਡਾਇਗ੍ਰਾਮ ਬਣਾ ਦੇ, ਠੀਕ ਹੈ। ਪਰ ਜਿਹਨੂੰ ਡਾਇਗ੍ਰਾਮ ਨਹੀਂ ਆਉਂਦੀ ਉਹਨਾਂ ਨੇ 3 ਅੰਤਰ ਪੁੱਛੇ ਹੈ, ਤਾਂ ਉਹ 3 ਅੰਤਰ ਡਿਸਕਸ ਕਰੀਏ ਤੁਹਾਡੇ ਪੌਦਾ ਸੈੱਲ ਅਤੇ ਜੰਤੂ ਸੈੱਲ 'ਚ, ਠੀਕ ਹੈ। ਲਾਈਨ ਮਾਰ ਕੇ ਕਰਨਾ ਅੰਤਰ ਸਪਸ਼ਟ, ਨੰਬਰ ਤਾਂ ਮਿਲਣੇ ਆ। ਮੈਂ ਬਾਰ ਬਾਰ ਕਹਿ ਰਹੀ ਹਾਂ ਤੁਹਾਨੂੰ, ਪੌਦਾ ਸੈੱਲ ਅਤੇ ਜੰਤੂ ਸੈੱਲ, ਅਤੇ ਪਹਿਲਾ ਡਿਫਰੈਂਸ ਤੁਸੀਂ ਲਿਖ ਸਕਦੇ ਹੋ ਪੌਦਾ ਸੈੱਲ 'ਚ ਕਿ ਇਹ ਆਇਤਕਾਰ ਹੁੰਦਾ ਹੈ, ਠੀਕ ਹੈ ਜੀ। ਇਹ ਕੀ ਹੁੰਦਾ ਹੈ, ਇਹ ਆਇਤਾਕਾਰ ਹੁੰਦਾ ਹੈ। ਅਤੇ ਜੰਤੂ ਸੈੱਲ ਕੀ ਹੁੰਦਾ ਜੀ, ਸਭ ਨੂੰ ਹੁਣ ਤਾਂ ਰੱਟ ਗਿਆ ਹੋਣਾ ਕਿ ਇਹ ਅੰਡਾਕਾਰ ਹੁੰਦਾ ਹੈ। ਜੰਤੂ ਸੈੱਲ ਕੀ ਹੁੰਦਾ ਹੈ ਬੇਟਾ, ਇਹ ਅੰਡਾਕਾਰ ਹੁੰਦਾ ਹੈ। ਦੂਜੇ ਕੁਸ਼ਚਨ ਦੀ ਗੱਲ ਕਰਾਂਗੇ ਮੈਂ, ਅਤੇ ਜਿਹੜਾ ਪੌਦਾ ਸੈੱਲ ਹੈ ਇਸ ਵਿੱਚ ਜਿਹੜੀ ਰਸਦਾਨੀ ਹੈ ਉਹ ਵੱਡੀ ਹੁੰਦੀ ਹੈ। ਪੌਦੇ ਸੈੱਲ 'ਚ ਜਿਹੜੀ ਰਸਦਾਨੀ ਹੈ ਉਹ ਕੀ ਹੁੰਦੀ ਹੈ, ਵੱਡੀ, ਅਤੇ ਜੰਤੂ ਸੈੱਲ ਦੀਆਂ ਜਿਹੜੀਆਂ ਰਸਦਾਨੀਆਂ ਹੁੰਦੀਆਂ ਉਹ ਛੋਟੀਆਂ ਹੁੰਦੀਆਂ, ਯਾਨੀ ਇਸ ਦੀਆਂ ਰਸਦਾਨੀਆਂ ਕੀ ਹੁੰਦੀਆਂ ਨੇ, ਛੋਟੀਆਂ, ਠੀਕ ਹੈ। ਤੀਜਾ ਪੁਆਇੰਟ ਡਿਸਕਸ ਕਰਾਂਗੀ, 3 ਡਿਫਰੈਂਸ ਪੁੱਛੇ ਹੈ। ਇਸ ਵਿੱਚ ਸੈੱਲ ਕੰਧ ਹੁੰਦੀ ਹੈ, ਸੈੱਲ ਵਾਲ ਵੀ ਕਹਿੰਦੇ ਆ ਨਾ ਆਪਾਂ, ਸੈੱਲ ਕੰਧ ਹੁੰਦੀ ਹੈ ਅਤੇ ਇਸ ਵਿੱਚ ਸੈੱਲ ਕੰਧ ਨਹੀਂ ਹੁੰਦੀ, ਨਹੀਂ ਹੁੰਦੀ। ਜਿਹੜੇ ਬੱਚੇ ਨੇ 3 ਪੁਆਇੰਟ ਲਿਖਤੇ ਉਹਨਾਂ ਨੂੰ 3 ਨੰਬਰ ਮਿਲ ਜਾਣਗੇ, ਠੀਕ ਹੈ। ਅਗਲਾ ਕੁਸ਼ਚਨ ਜਿਹੜਾ ਹੈ 3 ਨੰਬਰ 'ਚ ਉਹਨਾਂ ਨੇ ਪਾਇਆ ਬੇਟਾ, ਉਹ ਵੀ ਕੁਸ਼ਚਨ ਬਹੁਤ ਇੰਪੋਰਟੈਂਟ ਹੈ, ਹੈ ਨਾ। ਉਹ ਕੁਸ਼ਚਨ ਕੀ ਸੀ ਸਾਡਾ ਜੀ, ਉਹ ਕੁਸ਼ਚਨ ਸੀ ਕਾਇਆ ਪਰਿਵਰਤਨ ਕਿਸ ਨੂੰ ਆਖਦੇ, ਉਦਾਹਰਨ ਦਿਓ। ਜੇ ਤੁਸੀਂ ਚਾਹੁੰਦੇ ਹੋ ਤਾਂ ਇੱਕ ਵਾਰੀ ਮੈਂ ਫਿਰ ਤੁਹਾਨੂੰ ਕੁਸ਼ਚਨ ਪੜ੍ਹਾ ਦਿੰਦੀ ਹਾਂ, ਠੀਕ ਹੈ। ਆ ਰਿਹਾ ਜੀ, ਕਾਇਆ ਪਰਿਵਰਤਨ ਕਿਸ ਨੂੰ ਆਖਦੇ ਹਨ, ਉਦਾਹਰਨ ਦਿਓ। ਇਹ ਵੀ ਚਿੱਤਰ ਵਾਲਾ ਹੀ ਕੁਸ਼ਚਨ ਹੈ, ਠੀਕ ਹੈ ਨਾ ਬੇਟਾ। ਕਾਇਆ ਪਰਿਵਰਤਨ ਕਿਸ ਨੂੰ ਆਖਦੇ ਹਨ, ਤਾਂ ਤੁਸੀਂ ਲਿਖ ਸਕਦੇ ਹੋ ਕਿ ਲਾਰਵੇ ਦਾ ਕੁਝ ਮੁੱਖ ਪਰਿਵਰਤਨਾਂ ਤੋਂ ਬਾਅਦ ਪ੍ਰੌੜ ਜੰਤੂ ਵਿੱਚ ਬਦਲਣ ਦੀ ਪ੍ਰਕਿਰਿਆ ਨੂੰ ਕਾਇਆ ਪਰਿਵਰਤਨ ਕਹਿੰਦੇ ਹੈ। ਕਿ ਲਾਰਵੇ ਦਾ ਜਿਹੜਾ ਆਪਾਂ ਬਦਲਣਾ ਹੈ, ਕਿਸ ਵਿੱਚ ਬਦਲਣਾ, ਪ੍ਰੌੜ ਜੰਤੂ 'ਚ, ਠੀਕ ਹੈ ਬੇਟਾ। ਇਹ 'ਚ ਤੁਸੀਂ ਡਾਇਗ੍ਰਾਮ ਬਣਾਉਣਾ ਹੈ, ਠੀਕ ਹੈ, ਵਿੱਚ ਬਦਲਣ ਦੀ ਪ੍ਰਕਿਰਿਆ ਨੂੰ, ਨਾ ਵਿੱਚ ਬਦਲਣ ਦੀ ਪ੍ਰਕਿਰਿਆ ਨੂੰ। ਛੋਟੇ ਬੱਚੇ ਹੋ ਤੁਸੀਂ, ਤੁਹਾਡੇ ਲਈ ਮੈਨੂੰ ਸਾਰਾ ਲਿਖਣਾ ਪੈ ਰਿਹਾ, ਵਿੱਚ ਬਦਲਣ ਦੀ ਪ੍ਰਕਿਰਿਆ ਨੂੰ, ਠੀਕ ਹੈ। ਪ੍ਰਕਿਰਿਆ ਨੂੰ ਅਸੀਂ ਕੀ ਕਹਿੰਦੇ ਹਾਂ, ਪ੍ਰਕਿਰਿਆ ਨੂੰ ਅਸੀਂ ਕੀ ਕਹਿੰਦੇ ਹਾਂ ਜੀ, ਅਸੀਂ ਕਾਇਆ ਪਰਿਵਰਤਨ ਕਹਿੰਦੇ ਹਾਂ। ਉਦਾਹਰਨ ਵਜੋਂ ਇਹ 'ਚ ਤੁਸੀਂ ਡੱਡੂ ਦਾ ਜਿਹੜਾ ਹੈ ਨਾ ਜੀਵਨ ਚੱਕਰ, ਜੇ ਉਹ ਬਣਾ ਦਿਓਗੇ ਤੁਹਾਨੂੰ ਫੁੱਲ ਨੰਬਰ ਮਿਲ ਜਾਣਗੇ। ਡੱਡੂ ਦੇ ਜੀਵਨ ਚੱਕਰ ਨੂੰ ਤੁਸੀਂ ਬਣਾਉਣਾ ਹੈ, ਠੀਕ ਹੈ ਪਿਆਰੇ ਵਿਦਿਆਰਥੀਓ। ਔਰ ਉਹ 'ਚ ਤੁਸੀਂ ਦੱਸਣਾ ਹੈ ਕਿ ਅੰਡੇ ਤੋਂ ਟੈਡੂਪੋਲ ਅਤੇ ਲਾਰਵੇ ਤੋਂ ਪ੍ਰੌੜ ਡੱਡੂ ਕਿਵੇਂ ਬਣਦਾ ਹੈ। ਕਿ ਪਹਿਲੇ ਤੁਸੀਂ, ਜੇ ਕਿਸੇ ਬੱਚੇ ਨੂੰ ਡਾਇਗ੍ਰਾਮ 'ਚ ਪ੍ਰੋਬਲਮ ਹੈ ਤਾਂ ਅਗਰ ਉਹ ਆਪ ਫਲੋ ਚਾਰਟ ਬਣਾ ਦੇਗਾ ਤਾਂ ਉਹਨੂੰ ਫੁੱਲ ਮਾਰਕਸ ਮਿਲ ਜਾਣਗੇ। ਅੰਡੇ ਤੋਂ ਇਹ ਬਣਦਾ ਹੈ ਜੀ ਤੁਹਾਡਾ ਆਰੰਭੀ ਜਿਹੜਾ ਟੈਡੋਪੋਲ, ਹੈ ਨਾ, ਟੈਡਪੋਲ। ਉਹ ਤੋਂ ਬਾਅਦ ਜਿਹੜਾ ਆਰੰਭੀ ਤੋਂ ਬਣ ਕੇ ਤੁਹਾਡਾ ਬਾਅਦ ਦਾ, ਠੀਕ ਹੈ, ਬਾਅਦ ਦਾ ਟੈਡਪੋਲ
ਤੇ ਉਸ ਤੋਂ ਬਾਅਦ ਲਾਸਟ ਤੁਹਾਨੂੰ ਪਤਾ ਹੈ ਡੀ ਪੁਆਇੰਟ ਤੇ ਕੀ ਬੰਦਾ ਤੁਹਾਡਾ ਜੀ ਕੀ ਬੰਦਾ ਤੁਹਾਡਾ ਡੀ ਪੁਆਇੰਟ ਤੇ ਡਰ ਠੀਕ ਹੈ ਜੀ ਠੀਕ ਹੈ ਬੇਟਾ ਇੱਦਾਂ ਤੁਸੀਂ ਇੱਥੇ ਏ ਵੀ ਦੇ ਸਕਦੇ ਹੋ ਬੀ ਵੀ ਦੇ ਸਕਦੇ ਹੋ ਸੀ ਵੀ ਦੇ ਸਕਦੇ ਹੋ ਤੇ ਡੀ ਵੀ ਜਿਸ ਵਿਦਿਆਰਥੀ ਨੂੰ ਵੀ ਡਾਇਗ੍ਰਾਮ 'ਚ ਪ੍ਰੋਬਲਮ ਹੈ ਉਹ ਇੱਦਾਂ ਦੇ ਇੱਦਾਂ ਬਣਾ ਸਕਦਾ ਹੈ ਬੇਟਾ ਹੋਰ ਵੀ ਬਹੁਤ ਹੀ ਕੁਸ਼ਚਨਸ ਇੰਪੋਰਟੈਂਟ ਹੈ ਇਗਜ਼ਾਮਿਨਰ ਕੋ ਪਾਉਣ ਲਈ ਬਹੁਤ ਕੁਛ ਹੈ ਜਿੱਦਾਂ ਕਿ ਅਲਿੰਗੀ ਪ੍ਰਜਨਨ ਆ ਸਕਦਾ ਤਿੰਨ ਨੰਬਰ 'ਚ ਵੈਰੀ ਇੰਪੋਰਟੈਂਟ ਹੈ ਨਾ ਅਲਿੰਗੀ ਪ੍ਰਜਨਨ ਹੁਣ ਤੁਸੀਂ ਇੱਦਾਂ ਕਰੋ ਇੰਪੋਰਟੈਂਟ ਇੰਪੋਰਟੈਂਟ ਮਾੜੇ ਜੇ ਕੁਸ਼ਚਨ ਲਿਖ ਲਓ ਇਹ ਪੜ੍ਹ ਆਪ ਲਿਓ ਠੀਕ ਹੈ ਮੈਂ ਤੁਹਾਡੇ ਲਈ ਇੰਪੋਰਟੈਂਟ ਕੁਸ਼ਚਨ ਲੱਗਦੀ ਹੈ ਅਲਿੰਗੀ ਪ੍ਰਜਨਨ ਆ ਸਕਦਾ ਹੈ ਯੁਗਮਜ ਅਤੇ ਭਰੂਣ ਚੰਤਰ ਬਹੁਤ ਇੰਪੋਰਟੈਂਟ ਹੈ ਯੁਗਮਜ ਅਤੇ ਭਰੂਣ ਚੰਤਰ ਬਾਕੀ ਜੇ ਮੇਰੇ ਕੋਲ ਹੋਰ ਕੋਈ ਸੈਂਪਲ ਪੇਪਰ ਆਉਂਦਾ ਤਾਂ ਮੈਂ ਇੱਕ ਵੀਡੀਓ 'ਚ ਤੁਹਾਨੂੰ ਉਹ ਵੀ ਸਮਝਾ ਦਾਂਗੀ ਠੀਕ ਹੈ ਬੇਟਾ ਇੱਕ ਤੁਹਾਡਾ ਹੋਰ ਬਹੁਤ ਚਿੱਤਰ ਇੰਪੋਰਟੈਂਟ ਹੈ ਜਿਹੜਾ ਤੁਹਾਡਾ ਨਾੜੀ ਸੈੱਲ ਦਾ ਚਿੱਤਰ ਹੈ ਠੀਕ ਹੈ ਨਾ ਇਹ ਸਾਰੇ ਇੰਪੋਰਟੈਂਟ ਕੁਸ਼ਚਨ ਹੈ ਜੇ ਹਾਂ ਮਾਈਕਰੋ ਆਰਗੈਨਿਜ਼ਮ ਵਾਲੇ ਚੈਪਟਰ ਦੀ ਗੱਲ ਕਰਾਂ ਸੂਖਮ ਜੀਵ ਅਤੇ ਮਿੱਤਰ ਤਾਂ ਉਹ ਵੀ ਤੁਹਾਡਾ ਜਿਹੜਾ ਚੈਪਟਰ ਹੈ ਬਹੁਤ ਹੀ ਇੰਪੋਰਟੈਂਟ ਚੈਪਟਰ ਹੈ ਕਿਉਂਕਿ ਕੁਛ ਅੱਜ ਕੱਲ੍ਹ ਚੱਲ ਵੀ ਹੋ ਰਿਹਾ ਨਾ ਜਿੱਦਾਂ ਵਾਇਰਸ ਦਾ ਉਹ 'ਚ ਸਭ ਤੋਂ ਇੰਪੋਰਟੈਂਟ ਜਿਹੜਾ ਕਿ ਕੁਸ਼ਚਨ ਹੈ ਕਿ ਸੂਖਮ ਜੀਵਾਂ ਦੁਆਰਾ ਹੋਣ ਵਾਲੇ ਹਾਨੀ ਅਤੇ ਲਾਭ ਦੋਨੋਂ ਦੱਸੋ ਤਿੰਨ ਨੰਬਰ 'ਚ ਆ ਸਕਦਾ ਹੈ ਯਾਨੀ ਤੁਸੀਂ ਹਾਨੀ ਵੀ ਦੱਸਣੀ ਹੈ ਅਤੇ ਲਾਭ ਵੀ ਦੱਸਣੀ ਹੈ ਠੀਕ ਹੈ ਪਿਆਰੇ ਵਿਦਿਆਰਥੀਓ ਕੁਛ ਇਸ ਤਰ੍ਹਾਂ ਦਾ ਤੁਹਾਡਾ ਪੇਪਰ ਆਉਣਾ ਹੈ ਕੁਛ ਇਸ ਤਰ੍ਹਾਂ ਦਾ ਸੈਂਪਲ ਪੇਪਰ ਆਉਣਾ ਹੈ ਕੁਛ ਇਸ ਤਰ੍ਹਾਂ ਦੀਆਂ ਡਿਸਕਸ਼ਨਸ ਹੋਣਗੀਆਂ ਪੇਪਰ 'ਚ ਇੱਦਾਂ ਦੇ ਹੀ ਤੁਹਾਨੂੰ ਜ਼ਰੂਰੀ ਪ੍ਰਸ਼ਨ ਉੱਤਰ ਆਉਣੇ ਹੈ ਤਾਂ ਬੇਟਾ ਬਣੇ ਰਹੋ ਮੇਰੇ ਨਾਲ ਕੋਈ ਨਹੀਂ ਆਪਾਂ ਡਿਸਕਸ ਕਰਾਂਗੇ ਹੋਰ ਵੀ ਸੈਂਪਲ ਪੇਪਰ ਘਬਰਾਉਣਾ ਬਿਲਕੁਲ ਨਹੀਂ ਬਹੁਤ ਵਧੀਆ ਹੋਣੇ ਨੇ ਪੇਪਰ ਬੇਟਾ ਕੁਛ ਕੁਦਰਤ ਦੀ ਇਹੋ ਜਿਹੀ ਕਰੋਪੀ ਹੈ ਕਿ ਅਸੀਂ ਇਸ ਸਾਲ ਤੁਹਾਨੂੰ ਉੱਦਾਂ ਨਹੀਂ ਪੜ੍ਹਾ ਪਾ ਰਹੇ ਪਰ ਸਾਡੀ ਘਰ ਬੈਠੇ ਪੂਰੀ ਕੋਸ਼ਿਸ਼ ਹੈ ਕਿ ਅਸੀਂ ਆਪਣਾ ਪੂਰਾ ਜ਼ੋਰ ਲਾ ਦਈਏ ਜਿਹਦੇ ਨਾਲ ਜਿਹੜੇ ਬਾਈ ਮੰਥਲੀ ਪੇਪਰ ਹੈ ਤੁਸੀਂ ਇੰਨੇ ਵਧੀਆ ਕਰਕੇ ਭੇਜੋ ਕਿ ਸਾਨੂੰ ਯਕੀਨ ਹੀ ਨਾ ਆਵੇ ਕਿ ਇਹ ਸਾਡੇ ਉਹੀ ਵਿਦਿਆਰਥੀ ਹਨ ਸੋ ਬੇਟਾ ਟਿਲ ਦੈਨ ਗੁੱਡ ਬਾਏ ਟੇਕ ਕੇਅਰ